डर के नहीं एहतियात वर्त के कोरोना वायरस नु देश तो पहुंचाना है। निरपक्ष पोस्ट देख रहे साढ़े सारे दर्शकों का स्वागत है। कोरोना वायरस लगातार देश के दे पॉजिटिव केसेस जिमें जिमें बढ़ते जा रहे हैं, लोग डरते जा रहे हैं, उन्होंने सहम का माहौल है। लेकिन असी निरपक्ष पोस्ट के जरिए तो सारे यही कहना चाहते हैं कि यह समा डर के बैठन का नहीं है, बल्कि एहतियात वरत के अपने घर के अंदर अपने परिवार के नाल सुरक्षित होकर बैठन का है। असी अगर गल कर लीए मौजूदा अपडेट्स की कोरोना वायरस को लैके, चंडीगढ़ के एक 23 साल कुड़ी नू जदों कोरोना वायरस के पॉजिटिव रिपोर्ट उसकी आई है, उस तो बाद तो बहुत ज़्यादा सहम बढ़ गए। इस नाल ही अगर असीं दिल्ली की गल करिए, दिल्ली के सफदरजंग होस्पिटल के 35 साल नौजवान ने सुसाइड कर ली है। होस्पिटल की 6वीं मंजिल तो छलांग लगा के, हालांकि उसकी रिपोर्ट पॉजिटिव नहीं आई सी, बावजूद इसे इसनों असीं कह सकते हैं कि एक घबराहट का माहौल है। शक्की मरीज से सिडनी तो वापस परत्या सी, पंजाब तो बिलोंग करता सी, ते जिवें ही वो वापस आया कुछ सिम्पटम्स देखे गए, उसनू सफदरजंग हस्पताल विच रखा गया। हले रिपोर्ट्स आईया नहीं सन, उस तो पहला ही उसने सुसाइड कर ली। चंडीगढ़ के हालांकि मामला पॉजिटिव है, 32 सैक्टर होस्पिटल उसनों रखा गया है, जेरे इलाज है, प्रिकॉशनस वरतिया जा रही ने, पर इस यही कहा जा रहा डॉक्टर्स वालों के घबरा की जरूरत नहीं है। इस दस दिए कि PGI के नाल नाल होर भी जिन्हें सरकारी हस्पताल ने उन्होंने जो है OPDs 31 मार्च तक बंद कर दिया गया। लेकिन इसके बावजूद जिन्हें ट्रॉमा इस गायनी जो बच्चों का इलाज जारी रहेगा, लोगों में डर ज़्यादा है, हल्की खंघ जुकाम छिक आ रही है तो लोग डर जाते हैं, पर तुहानू दस दिए कि सानू घबराने की बिल्कुल भी जरूरत नहीं है। भारत सरकार वालों जो उचेचे कदम टाइमली चक ले गए हैं, उसके नाल जो साढ़े देश के कोरोना वायरस उन्ना नहीं फैलिया, सानू उन्ना नहीं डरना चाहिए। हाँ, डरना सिर्फ इस थान से चाहिए कि असी अपने आप इन्ना कुछ सुरक्षित रखिए, ताकि असी अपने देश के लिए एक वधिया नागरिक साबित होइए। अजिहे समय में सानू बहुत जरूरी है असी घर के अंदर रहिए, ज़्यादा जरूरत ना हो बिल्कुल भी घर तो बाहर ना जाइए, और सब तो वड्डी गल है सैनिटाइजर के नाल अपने हाथ साफ करते रहिए, ते नाल दी नाल अफवाहों तो जरूर बचिए, क्योंकि सब तो ज़्यादा जो नुकसान है अफवाह कर दिया ने कई तरह के असी मैसेजेस, क्योंकि कह रहे हैं कि सारे हुण घर बैठ गए ने तो फोन मोबाइल के उपर देखते दे जा रहे हैं कि अपडेट्स है। बिल्कुल जरूरी है कि असी सजग रहिए, देखते दे रहिए कि आखिर किन्ने केसिस हो गए, जो लेटेस्ट न्यूज़ अपडेटेड न्यूज़ है कोरोना वायरस को लैके, उसके प्रति असी जागरूक रहिए। लेकिन जो अफवाहों ने उन्होंने तो भी बचना साड़ी एक जिम्मेवारी है। जिन्हें कई देखा जा रहा है कि कुछ असी सोशल मीडिया के उपर देख रहे हैं, देसी नुस्खे दसे जा रहे हैं, अजिहिया चीज़ों में ना पो, ये ना हो कि कोरोना वायरस बचते बचते तुसी खुद नूं किसी होर गंभीर बीमारी दे विच उलझा लो, क्योंकि ये एक अजिहा समा है जिस दे विच सानू अपनी इम्यूनिटी नूं स्ट्रोंग बना के रखना है, ताकि असी सिर्फ कोरोना वायरस ही नहीं बल्कि होर भी दूसरियां बीमारियों तो खुद नूं बचा के रखिए। अगर असी गल करिए WHO दी, वर्ल्ड हेल्थ ऑर्गेनाइजेशन, उसने भी जो भारत सरकार की शलाघा की है कि जो टाइमली सही कदम लए गए, एयरपोर्ट्स के उपर स्क्रीनिंग कर दी गई, तो नाल दिनाल फ्लाइट्स रोक दी गई, वीज़ा से भी रोक लग गई है, तो नाल दिनाल जिन्हें भी भीड़ भड़के वाली थावां ने उन्होंने बंद कर दिया गया, ताकि जो है कोरोना वायरस एक परसन तो दूसरे परसन यानी एक व्यक्ति तो दूजे व्यक्ति के थ्रू हों ज़्यादा ना बढ़ सके। अगर असी ताज़ा अंकड़े की गल करिए, इंडियन काउंसिल ऑफ मैडिकल रिसर्च ने जो रिपोर्ट जारी की है, उस हिसाब के नाल साडा देश इस समय कोरोना वायरस के सैकेंड स्टेज दे विच है, ते सैकेंड स्टेज तो असी थर्ड स्टेज विच ना पहुंचिए, उसके लिए बहुत ज़्यादा एहतियात का यह टाइम है साढ़े सारे लिए। जिन्हें भी दर्शक निरपक्ष पोस्ट देख रहे हैं, उन्होंने असं यही कहना चाहेंगे कि थर्ड स्टेज विच असी ना पहुंचिए, उसके लिए बहुत ज़्यादा जरूरी है कि असी सजग होइए। तो सब तो पहले तुहानू दस दें कि आखिर फर्स्ट स्टेज, सैकेंड स्टेज, थर्ड स्टेज या फोर्थ स्टेज जो कोरोना वायरस की है वो की कहती है, असी किवें समझ सकते हैं कि असी किवें खुद को बचाना है। फर्स्ट स्टेज वो होती है जदों बाहरों कुछ व्यक्ति जो इन्फेक्टेड पेशेंट्स ने बाहरों आए उन्होंने कंट्रीज़ विच जिथे कि कोरोना वायरस फैलिया होया सी, ते इस करके उन्होंने मरीजों के कोरोना वायरस के सिम्पटम्स ही आप कह लिए कि उन्होंने रिपोर्ट्स पॉजिटिव आई हैं, उन्होंने असी कहा लेवल 1, या असी कह सकते हैं कि वो सी स्टेज 1 के इन्फेक्टेड परसन बाहरों साढ़े देश के अंदर एंटर होए। उस बाद अगर असं गल करिए स्टेज 2 की, कि आखिर की है स्टेज 2, स्टेज 2 उत्थे आती है कि जो इन्फेक्टेड परसन यानी कि जिसनों कोरोना वायरस है उसके कॉन्टैक्ट में जिन्हें परसन आए उन्होंने कोरोना वायरस हो गया, यानी कि एक परसन के टच के नाल कॉन्टैक्ट में आने के नाल दूसरे परसन हो गया। उस असी कह सकते हैं कि जिन्हें भी मरीज बाहरों आए उन्होंने फैमिली मैंबरस या जिथे जिथे वो गए जिन्हों वो लोग मिले उन्होंने हो गया, वो होंगी है जी सैकेंड स्टेज।
ਪਰ ਹੁਣ ਜੋ ਬਹੁਤ ਹੀ ਸੰਜੀਦਾ ਔਰ ਗੰਭੀਰ ਗੱਲ ਹੈ ਉਹ ਇਹ ਹੈ ਕਿ ਅਸੀਂ ਕਿਤੇ ਕਰੋਨਾ ਵਾਇਰਸ ਦੀ ਸਟੇਜ 3 ਦੇ ਵਿੱਚ ਨਾ ਆ ਜਾਈਏ। ਅਤੇ ਸਟੇਜ 3 ਕੀ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਟੇਜ 3 ਉਹ ਹੈ ਕਿ ਜਿਵੇਂ ਇੱਕ ਆਮ ਇਨਸਾਨ ਜੋ ਕਿ ਇਨਫੈਕਟਿਡ ਪਰਸਨ ਨੂੰ ਵੀ ਨਹੀਂ ਮਿਲਿਆ ਅਤੇ ਉਸ ਥਾਂ 'ਤੇ ਵੀ ਨਹੀਂ ਗਿਆ, ਬਾਵਜੂਦ ਇਸ ਦੇ ਉਸਨੂੰ ਕਰੋਨਾ ਵਾਇਰਸ ਹੋ ਜਾਏ, ਉਹ ਹੁੰਦੀ ਹੈ ਸਟੇਜ 3। ਅਤੇ ਸਟੇਜ 3 ਦਾ ਵੀ ਇੱਕ ਪੇਸ਼ੈਂਟ ਜੋ ਹੈ ਸਾਹਮਣੇ ਆ ਗਿਆ ਹੈ। ਦਿੱਲੀ ਦਾ ਰਹਿਣ ਵਾਲਾ ਇੱਕ ਵਿਅਕਤੀ ਜੋ ਕਿ ਚੇਨਈ ਦੇ ਵਿੱਚ ਸੀ, ਉਸਦੀ ਰਿਪੋਰਟ ਪੋਜ਼ਿਟਿਵ ਆ ਗਈ ਹੈ। ਹਾਲਾਂਕਿ ਉਹ ਵਿਅਕਤੀ ਨਾ ਕਿਸੇ ਇਨਫੈਕਟਿਡ ਪਰਸਨ ਨੂੰ ਮਿਲਿਆ ਸੀ ਅਤੇ ਨਾ ਹੀ ਉਸਦੀ ਕੋਈ ਟਰੈਵਲ ਹਿਸਟਰੀ ਸੀ ਕਿ ਉਹ ਵਿਦੇਸ਼ ਗਿਆ ਸੀ ਜਾਂ ਵਿਦੇਸ਼ ਤੋਂ ਵਾਪਸ ਆਇਆ ਸੀ। ਉਹ ਸਿਰਫ ਦਿੱਲੀ ਦੇ ਵਿੱਚ ਹੀ ਟਰੈਵਲ ਕਰਦਾ ਸੀ ਅਤੇ ਯਾਨੀ ਇਸਨੂੰ ਜੋ ਹੈ ਇੱਕ ਹਲਕਾ ਜਿਹਾ ਇਸ਼ਾਰਾ ਮੰਨਿਆ ਜਾ ਸਕਦਾ ਹੈ ਸਟੇਜ 3 ਦਾ। ਅਤੇ ਸਟੇਜ 3 ਤੋਂ ਅਸੀਂ ਆਪਣੇ ਦੇਸ਼ ਨੂੰ ਬਚਾ ਲਈਏ, ਉਸਦੇ ਲਈ ਸਾਡੇ ਸਾਰਿਆਂ ਦੀ ਹੀ ਜ਼ਿੰਮੇਵਾਰੀ ਹੈ ਕਿ ਅਸੀਂ ਸਜਗ ਹੋ ਜਾਈਏ। ਸਿੰਪਲ ਜਿਹੀਆਂ ਗੱਲਾਂ ਨੇ, ਬਹੁਤ ਲੰਬਾ ਚੌੜਾ ਇਸਦੇ ਪਿੱਛੇ ਅਸੀਂ ਕੋਈ ਮੈਥਮੈਟਿਕਸ ਨਹੀਂ ਹੈ ਕਿ ਜਿਸ ਨੂੰ ਸਾਨੂੰ ਥਿਊਰੀਜ਼ ਨੂੰ ਸਮਝਣਾ ਪਏਗਾ। ਸਿੰਪਲ ਅਤੇ ਸਰਲ ਜਿਹੀ ਗੱਲ ਹੈ ਕਿ ਅਸੀਂ ਆਪਣੇ ਘਰਾਂ ਦੇ ਅੰਦਰ ਰਹਿਣਾ, ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਖੁਦ ਘਰ ਦੇ ਅੰਦਰ ਮਹਿਫੂਜ਼ ਰੱਖਣਾ, ਹੱਥ ਸੈਨੀਟਾਈਜ਼ ਕਰਦੇ ਰਹੋ, ਯਾਨੀ ਕਿ ਸੈਨੀਟਾਈਜ਼ਰ ਦੇ ਨਾਲ ਆਪਣੇ ਹੱਥ ਸਾਫ਼ ਕਰਦੇ ਰਹੋ ਅਤੇ ਨਾਲ ਦੀ ਨਾਲ ਬਾਹਰ ਨਾ ਜਾਓ। ਵੈਸੇ ਵੀ ਜੋ ਹੈ ਸਕੂਲ, ਕਾਲਜਿਸ, ਯੂਨੀਵਰਸਿਟੀਜ਼, PVRs, ਵਾਲ ਜਾਂ ਹੋਰ ਮਾਰਕੀਟਸ ਜੋ ਹੈ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ, ਉਸਦੇ ਪਿੱਛੇ ਇਹੀ ਮੋਟਿਵ ਹੈ ਕਿ ਜੋ ਸਟੇਜ 3 ਦੇ ਅਸੀਂ ਵਿੱਚ ਐਂਟਰ ਨਾ ਹੋ ਜਾਈਏ ਕਿਤੇ। ਅਤੇ ਜਿੱਥੇ ਜਿੱਥੇ ਹੁਣ ਤੱਕ ਪੋਜ਼ਿਟਿਵ ਕੇਸ ਆਏ ਨੇ ਉਹਨਾਂ ਮਾਮਲਿਆਂ ਨੂੰ ਲੱਭ ਕੇ ਉੱਥੇ ਹੀ ਉਹਨਾਂ ਮਰੀਜ਼ਾਂ ਨੂੰ ਰਿਕਵਰ ਕੀਤਾ ਜਾਏ ਜਾਂ ਉਹਨਾਂ ਨੂੰ ਇਸੇ ਕਰਕੇ 14 ਦਿਨਾਂ ਦੇ ਲਈ ਇਕਾਂਤ ਘਰ ਜੋ ਬਣਾਏ ਗਏ ਨੇ ਉੱਥੇ ਉਹਨਾਂ ਨੂੰ ਰੱਖਿਆ ਜਾ ਰਿਹਾ ਕਿ ਉਹਨਾਂ ਦੀ ਰਿਕਵਰੀ ਵੱਲ ਜੋ ਹੈ ਕੰਮ ਕੀਤਾ ਜਾਏ, ਤਾਂ ਕਿ ਸਰਕਾਰ 'ਤੇ ਇੱਕ ਐਕਸਟਰਾ ਪ੍ਰੈਸ਼ਰ ਇਹ ਨਾ ਆ ਜਾਏ ਕਿ ਇਹ ਦੇਖਿਆ ਜਾਵੇ ਕਿ ਹੁਣ ਹੋਰ ਕਿੱਥੇ ਕਿੱਥੇ ਕੇਸ ਵੱਧਦੇ ਜਾ ਰਹੇ ਨੇ, ਯਾਨੀ ਕਿ ਸਟੇਜ 3। ਅਗਰ ਸਟੇਜ 3 ਦੇ ਵਿੱਚ ਅਸੀਂ ਆ ਜਾਂਦੇ ਹਾਂ ਉਸ ਤੋਂ ਬਾਅਦ ਸਟੇਜ 4 ਬਹੁਤ ਹੀ ਬੁਰਾ ਹਾਲ ਹੋ ਸਕਦਾ, ਉਸਨੂੰ ਐਪੀਡੈਮਿਕ ਯਾਨੀ ਕਿ ਮਹਾਂਮਾਰੀ ਅਸੀਂ ਕਹਿ ਸਕਦੇ ਹਾਂ। ਜਿਵੇਂ ਕਿ ਅਸੀਂ ਚਾਈਨਾ ਵਿੱਚ, ਚੀਨ ਦੇ ਵਿੱਚ ਜੋ ਅਸਾਰ ਦੇਖ ਚੁੱਕੇ ਹਾਂ ਜਾਂ ਬਾਕੀ ਹੋਰ ਕੰਟਰੀਜ਼ ਦੇ ਵਿੱਚ ਜੋ ਅਸਾਰ ਦੇਖ ਚੁੱਕੇ ਹਾਂ, ਉਹੋ ਜਿਹੇ ਹਾਲਾਤ ਨਾ ਬਣਨ, ਉਸਦੇ ਲਈ ਜ਼ਰੂਰੀ ਹੈ ਕਿ ਅਸੀਂ ਸਾਰੇ ਸਜਗ ਹੋ ਜਾਈਏ। ਇੱਕ ਚੰਗੇ ਨਾਗਰਿਕ ਹੋਣ ਦੇ ਨਾਤੇ ਅਸੀਂ ਆਪਣੀ ਡਿਊਟੀ ਸਮਝੀਏ ਕਿ ਅਸੀਂ ਆਪਣੇ ਦੇਸ਼ ਨੂੰ ਕਰੋਨਾ ਵਾਇਰਸ ਤੋਂ ਬਚਾਉਣਾ ਹੈ, ਡਰ ਕੇ ਨਹੀਂ, ਅਹਿਤਿਆਤ ਵਰਤ ਕੇ ਅਸੀਂ ਕਰੋਨਾ ਵਾਇਰਸ ਨੂੰ ਆਪਣੇ ਦੇਸ਼ ਤੋਂ ਭਜਾਉਣਾ ਹੈ। ਅਤੇ ਉਸਦੇ ਲਈ ਕੁਝ ਖਾਸ ਗੱਲਾਂ ਜਿਵੇਂ ਕਿ ਅਸੀਂ ਵੀ ਬਾਕੀ ਹੋਰ ਵੀ ਮੀਡੀਆ ਚੈਨਲਸ ਜਿੰਨੇ ਵੀ ਨੇ ਉਹ ਤੁਹਾਨੂੰ ਸਜਗ ਕਰ ਰਹੇ ਨੇ, ਅਸੀਂ ਵੀ ਇਹ ਕੋਸ਼ਿਸ਼ ਦੇ ਵਿੱਚ ਹਾਂ, ਅਸੀਂ ਵੀ ਇਹ ਜਾਗਰੂਕਤਾ ਜ਼ਰੂਰ ਫੈਲਾਉਣਾ ਚਾਹੁੰਦੇ ਹਾਂ ਕਿ ਨਿਰਪੱਖ ਪੋਜ਼ ਦੇ ਜ਼ਰੀਏ ਅਗਰ ਸਾਡੇ ਜਿੰਨੇ ਦਰਸ਼ਕ ਇਹ ਪ੍ਰੋਗਰਾਮ ਦੇਖ ਰਹੇ ਨੇ ਉਹਨਾਂ ਤੱਕ ਸਾਡੇ ਵੱਲੋਂ ਵੀ ਇਹ ਸੁਨੇਹਾ ਜਾਏ ਕਿ ਅਸੀਂ ਕਿਸ ਤਰੀਕੇ ਨਾਲ ਖੁਦ ਨੂੰ ਕਰੋਨਾ ਵਾਇਰਸ ਤੋਂ ਬਚਾ ਸਕਦੇ ਹਾਂ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਇਹ ਵੀ ਚੀਜ਼ ਦੇਖ ਰਹੇ ਹਾਂ ਕਿ ਜੋ ਕਰੰਸੀ ਹੈ, ਨੋਟ ਹੈ, ਉਹ ਇੱਕ ਤੋਂ ਬਾਅਦ ਇੱਕ ਥਾਂ ਟਰੈਵਲ ਕਰਦਾ ਪਿਆ ਕਿ ਕੋਈ ਅਗਰ ਅਸੀਂ ਸੋਚੀਏ ਅਗਰ ਕੋਈ ਪੇਸ਼ੈਂਟ ਦਿੱਲੀ ਏਅਰਪੋਰਟ ਜਾਂ ਕਿਤੇ ਏਅਰਪੋਰਟ 'ਤੇ ਆਇਆ, ਉਸਨੇ ਅਗਰ ਟੈਕਸੀ ਡਰਾਈਵਰ ਨੂੰ ਮਨੀ ਦਿੱਤੀ, ਪੈਸੇ ਦਿੱਤੇ ਆ, ਤਾਂ ਫਿਰ ਉਸ ਤੋਂ ਬਾਅਦ ਉਹ ਪੈਸੇ ਡਰਾਈਵਰ ਦੇ ਜ਼ਰੀਏ ਅਗਰ ਕਿਸੇ ਹੋਰ ਸਟੇਟ ਦੇ ਵਿੱਚ ਗਏ ਤਾਂ ਟਰੈਵਲ ਹੋ ਰਹੇ ਨੇ। ਸੋ ਆਪਾਂ ਉਸ ਚੀਜ਼ ਵੱਲ ਵੀ ਕੋਸ਼ਿਸ਼ ਕਰੀਏ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਔਨਲਾਈਨ ਬੈਂਕਿੰਗ ਵੱਲ ਆਈਏ, ਹੱਥ ਦੇ ਥਰੂ, ਹੱਥਾਂ ਦੇ ਥਰੂ ਅਸੀਂ ਕਰੰਸੀ ਨੂੰ ਨਾ ਇੰਨਾ ਲੈਣ ਦੇਣ ਕਰੀਏ, ਅਤੇ ਕਿਤੇ ਨਾ ਕਿਤੇ ਇੱਕ ਸ਼ਾਇਦ ਇਹ ਵੀ ਰੀਜ਼ਨ ਹੋ ਬਣ ਸਕਦਾ। ਅਤੇ ਇਸ ਲਈ ਬਹੁਤ ਜ਼ਰੂਰੀ ਹੈ ਕਿ ਅਗਰ ਅਸੀਂ ਘਰ ਦੇ ਅੰਦਰ ਹੀ ਰਹਾਂਗੇ ਤਾਂ ਅਸੀਂ ਲੋਕਾਂ ਦੇ ਸੰਪਰਕ ਵਿੱਚ ਵੀ ਘੱਟ ਆਵਾਂਗੇ। ਹਾਲਾਂਕਿ ਇਹੀ ਕਿਹਾ ਜਾਂਦਾ ਕਿ 1 ਮੀਟਰ ਦੀ ਦੂਰੀ ਵੀ ਬਣਾ ਕੇ ਰੱਖੋ, ਤਾਂ ਆਪਾਂ ਹਜੇ ਰਿਸਕ ਲੈਣਾ ਹੀ ਕਿਉਂ ਅਸੀਂ ਕਿਤੇ ਜਾਣਾ ਅਤੇ ਆਪਣੇ ਆਪ ਨੂੰ ਇਹੀ ਦੇਖਦੇ ਰਹੀਏ ਕਿ ਅਸੀਂ 1 ਮੀਟਰ ਦੀ ਦੂਰੀ 'ਤੇ ਹਾਂ ਕਿ ਨਹੀਂ ਹਾਂ, ਜਾਂ ਕੋਈ ਛਿੱਕਦਾ ਜਾਂ ਖੰਘਦਾ ਅਤੇ ਸਾਡੇ ਮਨ ਵਿੱਚ ਇਹ ਸਵਾਲ ਆ ਜਾਂਦਾ ਅਤੇ ਕੀ ਇਸ ਨੂੰ ਕਰੋਨਾ ਵਾਇਰਸ ਆ ਨਹੀਂ ਹੈ, ਕੀ ਮੈਨੂੰ ਕਰੋਨਾ ਵਾਇਰਸ ਦੇ ਕੁਛ ਲੱਛਣ ਤਾਂ ਨਹੀਂ ਆ ਜਾਣਗੇ। ਸੋ ਬਹੁਤ ਜ਼ਰੂਰੀ ਹੈ, ਸੇਫ ਰਹੀਏ, ਤੰਦਰੁਸਤ ਰਹੀਏ ਅਤੇ ਇੰਡੀਆ ਨੂੰ ਵੀ ਅਸੀਂ ਕਰੋਨਾ ਵਾਇਰਸ ਤੋਂ ਮੁਕਤ ਹੀ ਰੱਖੀਏ। ਕਰੋਨਾ ਵਾਇਰਸ ਕਰਕੇ ਜਿੱਥੇ ਪੂਰੀ ਦੁਨੀਆ ਦੇ ਵਿੱਚ ਤਕਰੀਬਨ 8,000 ਤੋਂ ਵੀ ਵੱਧ ਮੌਤਾਂ ਹੋ ਚੁੱਕੀਆਂ ਨੇ, ਉੱਥੇ ਅਜਿਹੇ ਸਮੇਂ ਦੇ ਵਿੱਚ ਸਾਨੂੰ ਜ਼ਰੂਰਤ ਹੈ, ਅਸੀਂ ਘਬਰਾਈਏ ਨਾ, ਡਰੀਏ ਨਾ। ਵਾਰ ਵਾਰ ਅਸੀਂ ਇਹੀ ਗੱਲ ਤਾਂ ਕਰਕੇ ਕਹਿ ਰਹੇ ਹਾਂ ਕਿਉਂਕਿ ਡਰ ਕੇ ਜਾਂ ਅਫਵਾਹਾਂ ਦੇ ਵਿੱਚ ਆ ਕੇ ਜਦੋਂ ਇੱਕ ਦਿਮਾਗ 'ਤੇ ਪ੍ਰੈਸ਼ਰ ਹੋ ਜਾਂਦਾ ਤਾਂ ਉਸਦੇ ਨਾਲ ਕਿਤੇ ਨਾ ਕਿਤੇ ਸਾਡੀ ਇਮਿਊਨਿਟੀ ਵੀ ਜੋ ਹੈ ਵੀਕ ਹੋ ਜਾਂਦੀ ਹੈ। ਸੋ ਅਗਰ ਅਸੀਂ ਡਰਾਂਗੇ ਨਹੀਂ ਤਾਂ ਸਾਡੀ ਇਮਿਊਨਿਟੀ ਵੀ ਸਟਰੋਂਗ ਰਹੇਗੀ ਆਪਣੇ ਆਪ ਦੇ ਵਿੱਚ। ਅਤੇ ਨਾਲ ਦੇ ਨਾਲ ਇੱਕ ਵਾਰ ਹੋਰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਵੀ ਉਚੇਚੇ ਕਦਮ ਚੱਕੇ ਜਾ ਰਹੇ ਨੇ, ਜੋ ਹੈਲਥ ਡਿਪਾਰਟਮੈਂਟ ਨੂੰ ਕਿਹਾ ਗਿਆ, ਉਹਨਾਂ ਦੀ ਜੋ ਮੁਲਾਜ਼ਮ ਨੇ, ਉਹਨਾਂ ਦੀ ਟੀਮਸ ਬਣਾਈਆਂ ਗਈਆਂ ਜੋ ਡੋਰ ਟੂ ਡੋਰ ਜਾ ਕੇ ਅਵੇਅਰਨੈਸ ਦੇਣਗੇ, ਜਾਗਰੂਕਤਾ ਦੇਣਗੇ ਕਰੋਨਾ ਵਾਇਰਸ ਤੋਂ ਕਿਵੇਂ ਬਚਿਆ ਜਾ ਸਕਦਾ ਜਾਂ ਕਿਹੜੇ ਕਿਹੜੇ ਅਹਿਤਿਆਤ ਸਾਨੂੰ ਜ਼ਰੂਰ ਵਰਤਣੇ ਚਾਹੀਦੇ ਨੇ। ਪਰ ਨਾਲ ਦੀ ਨਾਲ ਦੂਜਾ ਪਾਸਾ ਵੀ ਸਾਨੂੰ ਜ਼ਰੂਰ ਦੇਖਣਾ ਚਾਹੀਦਾ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਇੱਕ ਨੈਗੇਟਿਵ ਪਹਿਲੂ ਵੀ ਜ਼ਰੂਰ ਦੇਖਣ ਨੂੰ ਮਿਲਿਆ ਇਸ ਔਖੇ ਸਮੇਂ ਦੇ ਵਿੱਚ, ਜਿੱਥੇ ਕਿ ਇੱਕ ਇਨਸਾਨੀਅਤ ਦਾ ਚਿਹਰਾ ਦੇਖਣਾ ਚਾਹੀਦਾ, ਉੱਥੇ ਹੀ ਕੁਛ ਥਾਵਾਂ 'ਤੇ ਮਾਸਕ ਜਾਂ ਸੈਨੀਟਾਈਜ਼ਰਸ ਦੀ ਕਾਲਾਬਾਜ਼ਾਰੀ ਵੀ ਹੋ ਰਹੀ ਹੈ। ਹਾਲਾਂਕਿ ਸ਼ੁਰੂ ਤੋਂ ਹੀ ਭਾਰਤ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਵੀ ਇਹ ਚੀਜ਼ ਕਹੀ ਗਈ ਹੈ ਕਿ ਅਗਰ ਤੁਹਾਨੂੰ ਕਿਤੇ ਵੀ ਲੱਗਦਾ ਹੈ ਕਿ ਕੋਈ ਕਾਲਾਬਾਜ਼ਾਰੀ ਹੋ ਰਹੀ ਹੈ ਜਾਂ MRP ਤੋਂ ਜ਼ਿਆਦਾ ਰੇਟ ਦੇ ਉੱਪਰ ਸੈਨੀਟਾਈਜ਼ਰ ਜਾਂ ਮਾਸਕ ਵੇਚੇ ਜਾ ਰਹੇ ਨੇ, ਉਸਦੇ ਲਈ ਜੋ ਹੈਲਪਲਾਈਨ ਨੰਬਰਸ ਵੀ
ਦਿੱਤੇ ਗਏ ਨੇ ਤਾਂ ਕਿ ਤੁਸੀਂ ਉੱਥੇ ਫੋਨ ਕਰਕੇ ਕੰਪਲੇਂਟ ਕਰ ਸਕਦੇ ਹੋ ਅਤੇ ਉਸ ਕੈਮਿਸਟ ਦਾ ਜਾਂ ਉਸ ਸ਼ੋਪ ਦਾ ਜੋ ਹੈ ਲਾਇਸੈਂਸ ਕੈਂਸਲ ਕਰ ਦਿੱਤਾ ਜਾਏਗਾ। ਪਰ ਬਾਵਜੂਦ ਇਸਦੇ ਕਿਤੇ ਨਾ ਕਿਤੇ ਕਾਲਾ ਬਾਜ਼ਾਰੀ ਜ਼ਰੂਰ ਚੱਲਦੀ ਰਹੀ ਹੈ ਅਤੇ ਇਸੇ ਦੇ ਉੱਪਰ ਠੱਲ ਪਾਉਣ ਦੇ ਲਈ ਜਾਗਰੂਕਤਾ ਫੈਲਾਈ ਜਾ ਰਹੀ ਹੈ। ਦੂਜਾ ਪਾਸਾ ਇੱਕ ਹੋਰ ਜੋ ਹੈ ਕਿ ਕਿਤੇ ਤੁਸੀਂ ਰਸਤੇ ਵਿੱਚ ਹੁੰਦੇ ਹੋ, ਕੋਈ ਤੁਹਾਨੂੰ ਕਹੇ ਕਿ ਅਸੀਂ ਫ੍ਰੀ ਮਾਸਕ ਵੰਡ ਰਹੇ ਹਾਂ, ਤੁਸੀਂ ਉਹ ਲਗਾਉਂਦੇ ਹੋ ਤਾਂ ਉਸਦੇ ਵਿੱਚ ਕਈ ਵਾਰੀ ਕੋਈ ਬੇਹੋਸ਼ੀ ਦੀ ਦਵਾਈ ਮਲਾਈ ਹੋ ਸਕਦੀ ਹੈ, ਹੋ ਸਕਦਾ ਕਿ ਕੋਈ ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਗਲਤ ਚੀਜ਼ਾਂ ਵੀ ਨਾਲ ਨਾਲ ਚੱਲਦੀਆਂ ਨੇ, ਚੋਰੀ ਠੱਗੀ ਦੀਆਂ ਵੀ ਇਹ ਸ਼ਿਕਾਇਤਾਂ ਨਾ ਵਧਣ। ਸੋ ਉਸ ਚੀਜ਼ ਨੂੰ ਵੀ ਸਜਗ ਰਹੋ। ਕੁਛ ਸੋਸ਼ਲ ਮੀਡੀਆ 'ਤੇ ਆਪਾਂ ਅਜਿਹੀਆਂ ਵੀਡੀਓਜ਼ ਵੀ ਦੇਖ ਰਹੇ ਹਾਂ ਜਿਸ ਦੇ ਵਿੱਚ ਇਹ ਵੀ ਮੈਸੇਜ ਦਿੱਤਾ ਜਾ ਰਿਹਾ ਕਿ ਅਗਰ ਤੁਹਾਨੂੰ ਕੋਈ ਕਹਿੰਦਾ ਆ ਕੇ ਕਿ ਸਾਨੂੰ ਸਰਕਾਰ ਵੱਲੋਂ ਦੇਸ਼ ਜਾਰੀ ਨੇ ਜੀ ਤੁਹਾਡੇ ਘਰ ਨੂੰ ਸੈਨੀਟਾਈਜ਼ ਕਰਨਾ ਹੈ ਅਤੇ ਉਹ ਤੁਹਾਡੇ ਘਰ ਆ ਜਾਣੀ ਹੈ, ਤੁਹਾਨੂੰ ਕੋਈ ਦਵਾਈ ਸੰਘਾ ਦਿੰਦੇ ਨੇ, ਸੋ ਉਹਨਾਂ ਚੀਜ਼ਾਂ ਦੇ ਪ੍ਰਤੀ ਵੀ ਅਸੀਂ ਸਜਗ ਰਹੀਏ। ਕੁਛ ਮੈਸੇਜਿਸ ਅਜਿਹੇ ਅਗਰ ਆ ਜਾਂਦੇ ਨੇ ਕਿ ਇਸ ਤਰ੍ਹਾਂ ਕਰਨਾ ਚਾਹੀਦਾ ਜਾਂ ਨਾ ਨਹੀਂ ਕਰਨਾ ਚਾਹੀਦਾ, ਸੋ ਅੱਜ ਕੱਲ੍ਹ ਹਰ ਕੋਈ ਇਨਸਾਨ ਆਪਣੇ ਦਿਮਾਗ ਨਾਲ ਕੰਮ ਜ਼ਰੂਰ ਲਵੇ। ਇੰਟਰਨੈਟ ਦਾ ਜ਼ਮਾਨਾ ਹੈ, ਤੁਸੀਂ ਘਰ ਬੈਠੇ ਹੋ ਤਾਂ ਜ਼ਰੂਰ ਆਪਣੇ ਮੋਬਾਈਲ ਫੋਨ ਦੇ ਉੱਪਰ ਕਰੋਨਾ ਵਾਇਰਸ ਦੇ ਸਿਮਟਮਸ ਬਾਰੇ ਜ਼ਰੂਰ ਪੜ੍ਹ ਲਓ, ਜਾਂ ਕਰੋਨਾ ਵਾਇਰਸ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ ਉਹਨਾਂ ਬਾਰੇ ਵੀ ਜ਼ਰੂਰ ਪੜ੍ਹਦੇ ਰਹੋ, ਤਾਂ ਕਿ ਤੁਸੀਂ ਅਵੇਅਰ, ਖੁਦ ਅਵੇਅਰ ਰਹੋਗੇ, ਆਪਣੇ ਫੈਮਿਲੀ ਨੂੰ ਅਵੇਅਰ ਕਰ ਸਕੋਗੇ, ਆਪਣੇ ਆਂਢ ਗੁਆਂਢ ਨੂੰ ਵੀ ਅਵੇਅਰ ਕਰ ਸਕੋਗੇ। ਜ਼ਿਆਦਾਤਰ ਹੁੰਦਾ ਕੀ ਹੈ, ਗਲੀ ਮੁਹੱਲਿਆਂ ਦੇ ਵਿੱਚ ਲੋਕ ਵੇਖਦੇ ਨੇ, ਨਿਊਜ਼ ਚੈਨਲਸ ਨਹੀਂ ਦੇਖਦੇ, ਜਾਣਕਾਰੀ ਨਹੀਂ ਲੈਂਦੇ, ਬਸ ਇੱਕ ਡਰ ਦਾ ਮਾਹੌਲ ਬਣਾ ਕੇ ਰੱਖਦੇ ਨੇ ਕਿ ਗੱਲਬਾਤ ਹੋ ਰਹੀ ਹੈ ਜੀ ਇੱਕ ਦੂਸਰੇ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਹਵਾ ਦੇ ਵਿੱਚ ਵਾਇਰਸ ਹੈ। ਸੋ ਇਹ ਚੀਜ਼ ਜ਼ਰੂਰ ਸਭ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਇਹ ਵਾਇਰਸ ਹਵਾ ਦੇ ਵਿੱਚ ਨਹੀਂ ਹੈ, ਇਨਫੈਕਟਡ ਪਰਸਨ ਤੋਂ ਹੀ ਜੋ ਦੂਸਰੇ ਪਰਸਨ ਤੱਕ ਆਉਂਦਾ, ਜੋ ਉਸ ਪਰਸਨ ਦੇ ਕੰਟੈਕਟ ਵਿੱਚ ਆਉਂਦਾ, ਕਿਉਂਕਿ ਫਿਲਹਾਲ ਸਾਡਾ ਦੇਸ਼ ਜੋ ਹੈ ਸੈਕਿੰਡ ਸਟੇਜ ਦੇ ਵਿੱਚ ਹੈ, ਲੈਵਲ 2 ਦੇ ਵਿੱਚ ਹੈ। ਸੋ ਸਾਨੂੰ ਇੱਥੇ ਹੀ ਸਜਗ ਹੋਣਾ ਚਾਹੀਦਾ ਤਾਂ ਕਿ ਸਾਡਾ ਦੇਸ਼ ਕੋਰੋਨਾ ਵਾਇਰਸ ਦੇ ਲੈਵਲ 3 ਜਾਂ 3rd ਸਟੇਜ ਵੱਲ ਨਾ ਵੱਧ ਸਕੇ। ਸੋ ਜੇਕਰ ਕੋਈ ਪਰਸਨ ਕੋਰੋਨਾ ਵਾਇਰਸ ਦੇ ਨਾਲ ਇਨਫੈਕਟਡ ਹੋ ਜਾਂਦਾ, ਕਿਸੇ ਕੋਰੋਨਾ ਵਾਇਰਸ ਦੇ ਮਰੀਜ਼ ਦੇ ਕੰਟੈਕਟ ਵਿੱਚ ਆ ਜਾਂਦਾ, ਤਾਂ ਬਹੁਤ ਜ਼ਰੂਰੀ ਹੈ ਕਿ ਤੁਸੀਂ ਟਾਈਮਲੀ ਹੋਸਪਿਟਲ ਜਾ ਕੇ ਆਪਣੇ ਟੈਸਟ ਕਰਵਾਓ, ਕਿਉਂਕਿ ਜ਼ਿਆਦਾਤਰ ਚੀਜ਼ਾਂ ਇਹ ਦੇਖਣ ਨੂੰ ਆ ਰਹੀਆਂ ਕਿ ਜੋ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਦੇਖਣ ਵਾਲੇ ਇੱਧਰਲੇ ਜਿੰਨੇ ਮਾਮਲੇ ਆ ਰਹੇ ਨੇ ਕਿ ਲੋਕ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਫਰਾਰ ਹੋ ਜਾਂਦੇ ਨੇ। ਸੋ ਅਜਿਹਾ ਇਹ ਮੌਕਾ ਅਜਿਹਾ ਕਿ ਫਰਾਰ ਨਹੀਂ ਹੋਣਾ ਚਾਹੀਦਾ, ਕਿਉਂਕਿ ਹਸਪਤਾਲ ਤੋਂ ਇਲਾਵਾ ਕੋਰੋਨਾ ਵਾਇਰਸ ਦਾ ਤੁਹਾਨੂੰ ਕਿਤੇ ਵੀ ਕੋਈ ਇਲਾਜ ਨਹੀਂ ਮਿਲੇਗਾ। ਅਗਰ ਤੁਸੀਂ ਸੋਚੋਗੇ ਕਿ ਭੱਜ ਕੇ ਫੈਮਿਲੀ ਦੇ ਕੋਲ ਆ ਜਾਓਗੇ, ਤਾਂ ਤੁਸੀਂ ਉਸਦੇ ਨਾਲ ਆਪਣੀ ਫੈਮਿਲੀ ਦੀ ਵੀ ਜੋ ਜਾਨ ਖਤਰੇ ਦੇ ਵਿੱਚ ਪਾ ਦਿਓਗੇ। ਸੋ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਜੋ ਅਸੀਂ ਦਿੱਲੀ ਦੀ ਗੱਲ, ਕੇਸ ਦੀ ਗੱਲ ਕਰ ਰਹੇ ਹਾਂ, ਜੋ 35 ਸਾਲਾ ਨੌਜਵਾਨ ਨੇ ਛਾਲ ਮਾਰ ਕੇ ਖੁਦਕੁਸ਼ੀ ਕਰ ਦਿੱਤੀ ਹੈ 6ਵੀਂ ਮੰਜ਼ਿਲ ਤੋਂ, ਉਸਨੇ ਵੀ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਹਾਲਾਂਕਿ ਉਸਦੀ ਜੋ ਰਿਪੋਰਟਸ ਨੇ ਉਹ ਪੋਜ਼ਿਟਿਵ ਜਾਂ ਨੈਗੇਟਿਵ ਹਾਲੇ ਕੁਛ ਵੀ ਨਹੀਂ ਆਇਆ ਸੀ, ਹਾਲੇ ਸਿਰਫ ਉਹ ਸਸਪੈਕਟਿਡ ਸੀ, ਉਸਦੇ ਜੋ ਰਿਪੋਰਟਸ ਉਹ ਗਈਆਂ ਹੋਈਆਂ ਸੀ ਰਿਜ਼ਲਟ ਆਉਣ ਤੋਂ ਪਹਿਲਾਂ ਹੀ, ਕਿ ਪਤਾ ਚੱਲਦਾ ਕਿ ਉਸਦਾ ਕੇਸ ਪੋਜ਼ਿਟਿਵ ਹੈ ਜਾਂ ਨੈਗੇਟਿਵ। ਉਸ ਬੰਦੇ ਨੇ ਘਬਰਾਹਟ ਦੇ ਵਿੱਚ ਛੱਤ ਤੋਂ ਛਾਲ ਮਾਰ ਦਿੱਤੀ, ਸਿਡਨੀ ਤੋਂ ਵਾਪਸ ਪਰਤਿਆ ਸੀ, ਪੰਜਾਬ ਤੋਂ ਤਾਲੁਕ ਰੱਖਦਾ ਸੀ। ਸੋ ਇੱਕ ਬਹੁਤ ਜ਼ਿਆਦਾ ਪੈਨਿਕ ਕ੍ਰੀਏਟ ਹੋ ਗਿਆ, ਅਸੀਂ ਜ਼ਰੂਰ ਮੰਨ ਸਕਦੇ ਹਾਂ ਇਸ ਚੀਜ਼ ਨੂੰ ਲੈ ਕੇ। ਸੋ ਪੈਨਿਕ ਵਿੱਚ ਨਹੀਂ ਆਉਣਾ, ਬਹੁਤ ਜ਼ਰੂਰੀ ਹੈ ਸੰਭਲ ਕੇ ਅਤੇ ਅਹਤਿਆਤ ਵਰਤ ਕੇ ਅਸੀਂ ਕਰੋਨਾ ਵਾਇਰਸ ਦੇ ਖਿਲਾਫ ਆਪਣੀ ਜੰਗ ਵਧਾਈਏ ਅਤੇ ਆਪਣੇ ਦੇਸ਼ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ ਸੁਰੱਖਿਅਤ ਬਣਾਈਏ। ਸੋ ਜਿੱਥੇ ਅਸੀਂ ਗੱਲ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਵੱਡੇ ਕਦਮ ਚੱਕੇ ਜਾ ਰਹੇ ਨੇ ਤਾਂ ਕਿ ਜੋ ਕਰੋਨਾ ਵਾਇਰਸ ਜ਼ਿਆਦਾ ਨਾ ਫੈਲ ਸਕੇ, ਵੈਸੇ ਵੀ ਸਾਡਾ ਪੰਜਾਬ ਹੁਣ ਤੱਕ ਸੁਰੱਖਿਅਤ ਮੰਨਿਆ ਜਾ ਰਿਹਾ। ਅਗਰ ਅਸੀਂ ਗੱਲ ਕਰੀਏ ਕਿ ਹੈਲਥ ਡਿਪਾਰਟਮੈਂਟ ਵੱਲੋਂ, ਜਿਵੇਂ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਹੈਲਥ ਡਿਪਾਰਟਮੈਂਟ ਵੱਲੋਂ ਜੋ ਹੈ ਡੋਰ ਟੂ ਡੋਰ ਅਵੇਅਰਨੈਸ ਕੈਂਪ ਸ਼ੁਰੂ ਕੀਤਾ ਜਾ ਰਿਹਾ ਕਿ ਹੈਲਥ ਡਿਪਾਰਟਮੈਂਟ ਦੇ ਜੋ ਮੁਲਾਜ਼ਮ ਨੇ ਘਰ ਘਰ ਜਾ ਕੇ ਲੋਕਾਂ ਨੂੰ ਇਸ ਦੇ ਪ੍ਰਤੀ ਜਾਗਰੂਕ ਕਰਨਗੇ, ਨਾਲ ਦੀ ਨਾਲ ਹੁਣ ਜੋ ਕੱਲ੍ਹ ਤੋਂ ਪ੍ਰਾਈਵੇਟ ਅਤੇ ਸਰਕਾਰੀ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਨੇ, ਅਗਲੇ ਹੁਕਮਾਂ ਤੱਕ ਇਹ ਬੱਸਾਂ ਨੂੰ ਬੰਦ ਕਰ ਦਿੱਤਾ ਗਿਆ। ਬਿਲਕੁਲ ਸਹੀ ਇੱਕ ਡਿਸੀਜ਼ਨ, ਸਹੀ ਫੈਸਲਾ ਅਸੀਂ ਮੰਨ ਸਕਦੇ ਹਾਂ ਪੰਜਾਬ ਸਰਕਾਰ ਦੇ ਵੱਲੋਂ, ਕਿਉਂਕਿ ਬੱਸਾਂ ਦੇ ਵਿੱਚ ਕਈ ਤਰ੍ਹਾਂ ਦੇ ਪੈਸੰਜਰਸ ਚੜ੍ਹਦੇ ਨੇ, ਕਈ ਅਲੱਗ ਅਲੱਗ ਥਾਵਾਂ ਤੋਂ ਆਉਂਦੇ ਨੇ, ਕੌਣ ਬਿਮਾਰ ਹੈ ਕੌਣ ਨਹੀਂ ਬਿਮਾਰ ਇਸ ਬਾਰੇ ਪਤਾ ਨਹੀਂ ਲਗਾਇਆ ਜਾਂਦਾ, ਅਲੱਗ ਅਲੱਗ ਹੱਥ ਲੱਗਦੇ ਨੇ, ਸੋ ਵਾਇਰਸ ਜੋ ਹੈ ਇਸ ਦੇ ਥਰੂ ਜ਼ਿਆਦਾ ਫੈਲ ਸਕਦਾ। ਸੋ ਇਸੀ ਨੂੰ ਵੇਖਦੇ ਹੋਇਆ ਜੋ ਕੱਲ੍ਹ ਤੋਂ ਸਰਕਾਰੀ ਅਤੇ ਪ੍ਰਾਈਵੇਟ ਬੱਸਾਂ ਨੂੰ ਬੰਦ ਕੀਤਾ ਜਾ ਰਿਹਾ ਅਗਲੇ ਹੁਕਮਾਂ ਤੱਕ, ਕਿਉਂਕਿ ਜਦੋਂ ਦੇਖਿਆ ਜਾਏਗਾ ਕਿ ਕੋਰੋਨਾ ਵਾਇਰਸ 'ਤੇ ਹੁਣ ਠੱਲ ਪੈ ਗਈ ਹੈ, ਕਿਉਂਕਿ ਹੁਣ ਜਿਹੜਾ ਇਹ ਕਮਿੰਗ ਹਫ਼ਤਾ ਹੈ, ਇਹ ਵਾਲਾ ਹਫ਼ਤਾ ਅਸੀਂ ਇਸਨੂੰ ਬੋਲ ਸਕਦੇ ਹਾਂ ਕਿ ਕਾਫ਼ੀ ਇਸਨੂੰ ਕ੍ਰੂਸ਼ਲ ਟਾਈਮ ਮੰਨਿਆ ਜਾ ਸਕਦਾ। ਇਸ ਹਫ਼ਤੇ ਦੇ ਵਿੱਚ 14-15 ਦਿਨਾਂ ਵਿੱਚ ਅਗਰ ਹੁਣ ਰੋਕ ਲੱਗ ਜਾਂਦੀ ਹੈ, ਠੱਲ ਪੈ ਜਾਂਦੀ ਹੈ ਕੋਰੋਨਾ ਵਾਇਰਸ 'ਤੇ, ਤਾਂ ਉਸ ਤੋਂ ਬਾਅਦ ਅਸੀਂ ਮੰਨ ਸਕਦੇ ਹਾਂ ਕਿ ਸਾਡੇ ਦੇਸ਼ ਵਿੱਚ ਕੋਰੋਨਾ ਵਾਇਰਸ ਨੂੰ ਵਾਕਈ ਸਹੀ ਅਹਿਤਿਆਤ ਦੇ ਨਾਲ ਹਰਾ ਦਿੱਤਾ ਹੈ ਅਸੀਂ। ਸੋ ਇਸ ਵਿੱਚ ਅਸੀਂ ਸਾਰਿਆਂ ਨੇ ਮਿਲ ਕੇ ਆਪਣੇ ਦੇਸ਼ ਦੇ ਲਈ ਯੋਗਦਾਨ ਦੇਣਾ ਹੈ, ਅਹਿਤਿਆਤ ਵਰਤ ਕੇ ਕੋਰੋਨਾ ਵਾਇਰਸ ਨੂੰ ਆਪਣੇ ਦੇਸ਼ ਤੋਂ ਬਾਹਰ ਕਰ ਦੇਣਾ। ਇਹ ਬੜਾ ਪਿਛਲੇ 4 ਦਿਨਾਂ 'ਚ ਹੀ ਹੋਇਆ ਸਾਰਾ ਕੁਛ, ਔਰ ਬੜੀ ਅਲਾਰਮਿੰਗ ਸਿਚੁਏਸ਼ਨ ਹੈ। ਅਸੀਂ ਬੜੇ ਇਸ ਗੱਲ ਲਈ ਫਿਕਰਮੰਦ ਹੈਗੇ ਚੀਫ ਮਿਨਿਸਟਰ ਸਾਹਿਬ ਕਿ ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ ਇਸ ਕਿਸੇ ਵੀ ਇਵੈਂਚੁਅਲਿਟੀ ਤੋਂ, ਵੀ ਕੋਈ ਜ਼ਿਆਦਾ ਵਧੇ ਨਾ ਇਹ ਗੱਲ, ਔਰ ਸਾਡੀ ਤਿਆਰੀ ਪੂਰੀ ਹੋਣੀ ਚਾਹੀਦੀ ਹੈ।
ਸੋ ਅੱਜ ਅਸੀਂ ਜਿਹੜੇ ਫੈਸਲੇ ਪਹਿਲਾਂ ਚੱਲਦੇ ਸੀ ਉਹਦੇ 'ਚ ਅੱਗੇ ਵੱਧਦੇ ਹੋਏ ਅਸੀਂ ਇੱਕ ਤਾਂ ਪਬਲਿਕ ਟਰਾਂਸਪੋਰਟ ਜਿਹੜੀ ਹੈ ਬੱਸਿਸ ਟੈਂਪੂਸ ਆਟੋ ਰਿਕਸ਼ਾਸ ਸਭ ਅਸੀਂ ਬੰਦ ਕਰ ਦਿੱਤਾ ਕੱਲ੍ਹ ਰਾਤ ਨੂੰ 12 ਵਜੇ ਤੋਂ ਬਾਅਦ ਦੀ ਮਿਡ ਨਾਈਟ ਆਫ ਫਰਾਈਡੇ ਐਵਰੀਥਿੰਗ ਸਟੈਂਡਸ ਕਲੋਜ਼ ਸਰ ਕੋਈ ਇਹਦੇ 'ਚ ਸਟੈਂਡ ਲੈਟ ਮੀ ਫਿਨਿਸ਼ ਆਮ ਦੇਰ ਵਿਦ ਯੂ ਦੈਨ ਜਿਹੜੀ ਕੋਈ ਪਬਲਿਕ ਗੈਦਰਿੰਗ ਹੈ ਅਸੀਂ ਉਹ 50 ਜਿਹੜਾ ਫੈਸਲਾ ਪਹਿਲਾਂ ਕੀਤਾ ਸੀ ਜੀ ਓ ਐਮ ਨੇ ਉਹ ਅਸੀਂ ਰਿਡਿਊਸ ਕਰਕੇ 20 'ਤੇ ਲਿਆਉਂਦਾ 20 ਤੋਂ ਬਾਅਦ ਨੋ ਮੋਰ ਮਤਲਬ ਕੋਈ ਗੈਦਰਿੰਗ ਅਲਾਊਡ ਨਹੀਂ ਹੈਗੀਆਂ ਐਂਡ ਦੈਨ ਦੀ ਮੈਰਿਜ ਪੈਲੇਸ ਹੋਟਲਸ ਰੈਸਟੋਰੈਂਟਸ ਡਾਇਨਿੰਗ ਇਨਡੋਰ ਡਾਇਨਿੰਗ ਐਂਡ ਬੈਂਕਰਸ ਇਹ ਸਾਰੇ ਅਸੀਂ ਕਲੋਜ਼ ਕਰ ਦਿੱਤੇ ਨੇ ਇਹਦੇ 'ਚ ਇੱਕ ਚੀਜ਼ ਖੁੱਲ੍ਹੀ ਰਹੇਗੀ ਹੋਮ ਡਿਲੀਵਰੀ ਸਰਵਿਸ ਔਰ ਟੇਕ ਅਵੇਸ ਦਿਸ ਵਿਲ ਬੀ ਅਲਾਊਡ ਬਾਕੀ ਸਭ ਕੁਛ ਬੰਦ ਹੋ ਚੁੱਕਿਆ ਅਨਦਰ ਥਿੰਗ ਵੀ ਡਿਸਾਈਡਿਡ ਕਿ ਜਿਹੜੀ ਪਬਲਿਕ ਡੀਲਿੰਗ ਹੈ ਇਨ ਗਵਰਮੈਂਟ ਆਫਿਸਿਸ ਉਹਨੂੰ ਰਿਸਟ੍ਰਿਕਟ ਕਰਤਾ ਜਾਏ ਔਰ ਸਿਰਫ ਪੰਜਾਬ ਅਤੇ ਪੰਜਾਬੀਅਤ ਨਾਲ ਜੁੜਿਆ ਹਰ ਮੁੱਦਾ ਹਰ ਖਬਰ ਨਿਰਪੱਖ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਵਿੱਚ ਤੁਸੀਂ ਵੀ ਦੇਵੋ ਸਾਡਾ ਸਾਥ ਤਾਂ ਹੁਣੇ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ ਯੂਟਿਊਬ ਤੇ ਅਤੇ ਫੋਲੋ ਕਰੋ ਇੰਸਟਾ ਅਤੇ ਟਵਿੱਟਰ ਤੇ ਨਿਰਪੱਖ ਪੋਸਟ ਖਬਰ ਦੀ ਨਿਰਪੱਖ ਆਵਾਜ਼ ਵਿਜ਼ਿਟ ਕਰੋ www.nirpakhpost.com